ਇੱਕ FIR ਨੰਬਰ 132 ਮਿਤੀ 7/10/2024 ਅੰਡਰ ਸੈਕਸ਼ਨ 2285 NDPS ਐਕਟ ਦੇ ਰਜਿਸਟਰ ਕੀਤੀ ਸੀ। ਇਹਦੇ ਵਿੱਚ ਸਾਡੇ SI ਸਮੇਤ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀ ਜੁਡੀਸ਼ੀਅਲ ਕੋਰਟ ਕੰਪਲੈਕਸ, ਜਿੱਥੇ BBMB ਦੀ ਵਰਕਸ਼ਾਪ ਹੈ ਉਹਦੇ ਬੈਕ ਸਾਈਡ 'ਤੇ। ਅਤੇ ਰਾਤ ਨੂੰ ਕਰੀਬ 1:30 ਵਜੇ ਦੋ ਨੌਜਵਾਨ ਇੱਕ ਐਕਟਿਵਾ 'ਤੇ ਆਉਂਦੇ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਏ। ਅਤੇ ਜਦੋਂ ਉਹਨਾਂ ਨੂੰ ਚੈੱਕ ਕੀਤਾ ਐਕਟਿਵਾ ਵਿੱਚੋਂ, ਤਾਂ ਉੱਥੇ ਉਹਨਾਂ ਕੋਲ ਕਰੀਬ 16 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਦਾਰਥ ਉਹ ਬਰਾਮਦ ਹੋਇਆ ਸੀ। ਅਤੇ ਇੱਕ ਵਾਈਟ ਕਲਰ ਦੀ ਐਕਟਿਵਾ ਸੀ, ਗੱਡੀ ਦਾ ਨੰਬਰ ਹੈ HP12J, ਐਕਟਿਵਾ ਦਾ 5985 ਜੀ। ਅਤੇ ਇਸ ਤੋਂ ਬਾਅਦ ਇਹ ਦੋ ਦੋਸ਼ੀ ਸਨ ਜੀ, ਇੱਕ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਉਹ ਹੈਗਾ ਵਿਵੇਕ ਸੇਖੜੀ ਸੰਦੋਗੜ ਦਾ, ਅਤੇ ਦੂਜਾ ਹੈਗਾ ਸ਼ਸ਼ੀ ਕੁਮਾਰ ਹੈ 581 ਜੀਵ ਲੋਕ ਨੰਗਲ ਦਾ ਰਹਿਣ ਵਾਲਾ ਜੀ। ਇਹ ਕਰਦੇ ਵੀ ਸੀ ਅਤੇ ਵੇਚਦੇ ਵੀ ਸੀ ਜੀ, ਮਤਲਬ ਦੋਨੋਂ ਕੰਮ ਕਰ ਲੈਂਦੇ, ਜਿੱਦਾਂ ਕੁਛ ਲਾ ਲੈਂਦੇ ਸੀ ਅਤੇ ਕੁਛ ਬਾਕੀ ਪੈਸੇ ਕਮਾਉਣ ਲਈ ਵੇਚ ਦਿੰਦੇ ਸੀ। ਨਹੀਂ ਫਿਲਹਾਲ ਇਹਨਾਂ ਪਰ FIR ਨਹੀਂ ਸੀ ਜੀ ਪਹਿਲਾਂ ਕੋਈ ਫਸਟ ਐਕਸ਼ਨ ਦੇ ਰਹੇ ਇਹਨਾਂ ਦਾ। ਹਾਂਜੀ ਪੁਲਿਸ ਰਿਮਾਂਡ ਲਿਆ ਸੀ 2 ਦਿਨ ਦਾ, ਅਤੇ ਅੱਜ ਇਹਦਾ ਖਤਮ ਹੋ ਰਿਹਾ ਪੁਲਿਸ ਰਿਮਾਂਡ। ਅਤੇ ਹੁਣ ਇਹਨਾਂ ਨੂੰ ਦੇਖੋ ਅੱਗੇ ਕਿੱਥੋਂ ਲਿਆਇਆ ਗਿਆ, ਫਾਰਵਰਡ ਬੈਕਵਰਡਸ ਲਿੰਕ ਹੈ ਜਿਹੜੇ, ਉਹ ਕਿ ਆਪਾਂ ਆਈਡੈਂਟੀਫਾਈ ਕਰ ਰਹੇ ਹਾਂ। ਇੱਕ FIR ਨੰਬਰ 132 ਮਿਤੀ 7/10/2024 ਅੰਡਰ ਸੈਕਸ਼ਨ 2285 NDPS ਐਕਟ ਦੇ ਰਜਿਸਟਰ ਕੀਤੀ ਸੀ। ਇਹਦੇ ਵਿੱਚ ਸਾਡੇ SI ਸਮੇਤ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀ ਜੁਡੀਸ਼ੀਅਲ ਕੋਰਟ ਕੰਪਲੈਕਸ, ਜਿੱਥੇ BBMB ਦੀ ਵਰਕਸ਼ਾਪ ਹੈ ਉਹਦੇ ਬੈਕ ਸਾਈਡ 'ਤੇ। ਅਤੇ ਰਾਤ ਨੂੰ ਕਰੀਬ 1:30 ਵਜੇ ਦੋ ਨੌਜਵਾਨ ਇੱਕ ਐਕਟਿਵਾ 'ਤੇ ਆਉਂਦੇ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਏ। ਅਤੇ ਜਦੋਂ ਉਹਨਾਂ ਨੂੰ ਚੈੱਕ ਕੀਤਾ ਐਕਟਿਵਾ ਵਿੱਚੋਂ, ਤਾਂ ਉੱਥੇ ਉਹਨਾਂ ਕੋਲ ਕਰੀਬ 16 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਦਾਰਥ ਉਹ ਬਰਾਮਦ ਹੋਇਆ ਸੀ। ਅਤੇ ਇੱਕ ਵਾਈਟ ਕਲਰ ਦੀ ਐਕਟਿਵਾ ਸੀ, ਗੱਡੀ ਦਾ ਨੰਬਰ ਹੈ HP12J, ਐਕਟਿਵਾ ਦਾ 5985 ਜੀ। ਅਤੇ ਇਸ ਤੋਂ ਬਾਅਦ ਇਹ ਦੋ ਦੋਸ਼ੀ ਸਨ ਜੀ, ਇੱਕ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਉਹ ਹੈਗਾ ਵਿਵੇਕ ਸੇਖੜੀ ਸੰਦੋਗੜ ਦਾ, ਅਤੇ ਦੂਜਾ ਹੈਗਾ ਸ਼ਸ਼ੀ ਕੁਮਾਰ ਹੈ 581 ਜੀਵ ਲੋਕ ਨੰਗਲ ਦਾ ਰਹਿਣ ਵਾਲਾ ਜੀ। ਇਹ ਕਰਦੇ ਵੀ ਸੀ ਅਤੇ ਵੇਚਦੇ ਵੀ ਸੀ ਜੀ, ਮਤਲਬ ਦੋਨੋਂ ਕੰਮ ਕਰ ਲੈਂਦੇ, ਜਿੱਦਾਂ ਕੁਛ ਲਾ ਲੈਂਦੇ ਸੀ ਅਤੇ ਕੁਛ ਬਾਕੀ ਪੈਸੇ ਕਮਾਉਣ ਲਈ ਵੇਚ ਦਿੰਦੇ ਸੀ। ਨਹੀਂ ਫਿਲਹਾਲ ਇਹਨਾਂ ਪਰ FIR ਨਹੀਂ ਸੀ ਜੀ ਪਹਿਲਾਂ ਕੋਈ ਫਸਟ ਐਕਸ਼ਨ ਦੇ ਰਹੇ ਇਹਨਾਂ ਦਾ। ਹਾਂਜੀ ਪੁਲਿਸ ਰਿਮਾਂਡ ਲਿਆ ਸੀ 2 ਦਿਨ ਦਾ, ਅਤੇ ਅੱਜ ਇਹਦਾ ਖਤਮ ਹੋ ਰਿਹਾ ਪੁਲਿਸ ਰਿਮਾਂਡ। ਅਤੇ ਹੁਣ ਇਹਨਾਂ ਨੂੰ ਦੇਖੋ ਅੱਗੇ ਕਿੱਥੋਂ ਲਿਆਇਆ ਗਿਆ, ਫਾਰਵਰਡ ਬੈਕਵਰਡਸ ਲਿੰਕ ਹੈ ਜਿਹੜੇ, ਉਹ ਕਿ ਆਪਾਂ ਆਈਡੈਂਟੀਫਾਈ ਕਰ ਰਹੇ ਹਾਂ। ਇੱਕ FIR ਨੰਬਰ 132 ਮਿਤੀ 7/10/2024 ਅੰਡਰ ਸੈਕਸ਼ਨ 2285 NDPS ਐਕਟ ਦੇ ਰਜਿਸਟਰ ਕੀਤੀ ਸੀ। ਇਹਦੇ ਵਿੱਚ ਸਾਡੇ SI ਸਮੇਤ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀ ਜੁਡੀਸ਼ੀਅਲ ਕੋਰਟ ਕੰਪਲੈਕਸ, ਜਿੱਥੇ BBMB ਦੀ ਵਰਕਸ਼ਾਪ ਹੈ ਉਹਦੇ ਬੈਕ ਸਾਈਡ 'ਤੇ। ਅਤੇ ਰਾਤ ਨੂੰ ਕਰੀਬ 1:12 ਵਜੇ ਦੋ ਨੌਜਵਾਨ ਇੱਕ ਐਕਟਿਵਾ 'ਤੇ ਆਉਂਦੇ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਏ। ਅਤੇ ਜਦੋਂ ਉਹਨਾਂ ਨੂੰ ਚੈੱਕ ਕੀਤਾ ਐਕਟਿਵਾ ਵਿੱਚੋਂ, ਤਾਂ ਉੱਥੇ ਉਹਨਾਂ ਕੋਲ ਕਰੀਬ 16 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਦਾਰਥ ਉਹ ਬਰਾਮਦ ਹੋਇਆ ਸੀ। ਅਤੇ ਇੱਕ ਵਾਈਟ ਕਲਰ ਦੀ ਐਕਟਿਵਾ ਸੀ, ਗੱਡੀ ਦਾ ਨੰਬਰ ਹੈ HP12J, ਐਕਟਿਵਾ ਦਾ 5985 ਜੀ। ਅਤੇ ਇਸ ਤੋਂ ਬਾਅਦ ਇਹ ਦੋ ਦੋਸ਼ੀ ਸਨ ਜੀ, ਇੱਕ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਉਹ ਹੈਗਾ ਵਿਵੇਕ ਸੇਖੜੀ ਸੰਦੋਗੜ ਦਾ, ਅਤੇ ਦੂਜਾ ਹੈਗਾ ਸ਼ਸ਼ੀ ਕੁਮਾਰ ਹੈ 581 ਜੀਵ ਲੋਕ ਨੰਗਲ ਦਾ ਰਹਿਣ ਵਾਲਾ ਜੀ। ਇਹ ਕਰਦੇ ਵੀ ਸੀ ਅਤੇ ਵੇਚਦੇ ਵੀ ਸੀ ਜੀ, ਮਤਲਬ ਦੋਨੋਂ ਕੰਮ ਕਰ ਲੈਂਦੇ, ਜਿੱਦਾਂ ਕੁਛ ਲਾ ਲੈਂਦੇ ਸੀ ਅਤੇ ਕੁਛ ਬਾਕੀ ਪੈਸੇ ਕਮਾਉਣ ਲਈ ਵੇਚ ਦਿੰਦੇ ਸੀ। ਨਹੀਂ ਫਿਲਹਾਲ ਇਹਨਾਂ ਪਰ FIR ਨਹੀਂ ਸੀ ਜੀ ਪਹਿਲਾਂ ਕੋਈ ਫਸਟ ਐਕਸ਼ਨ ਦੇ ਰਹੇ ਇਹਨਾਂ ਦਾ। ਹਾਂਜੀ ਪੁਲਿਸ ਰਿਮਾਂਡ ਲਿਆ ਸੀ 2 ਦਿਨ ਦਾ, ਅਤੇ ਅੱਜ ਇਹਦਾ ਖਤਮ ਹੋ ਰਿਹਾ ਪੁਲਿਸ ਰਿਮਾਂਡ। ਅਤੇ ਹੁਣ ਇਹਨਾਂ ਨੂੰ ਦੇਖੋ ਅੱਗੇ ਕਿੱਥੋਂ ਲਿਆਇਆ ਗਿਆ, ਫਾਰਵਰਡ ਬੈਕਵਰਡਸ ਲਿੰਕ ਹੈ ਜਿਹੜੇ, ਉਹ ਕਿ ਆਪਾਂ ਆਈਡੈਂਟੀਫਾਈ ਕਰ ਰਹੇ ਹਾਂ।